ठाकर उदय सिंह वल्लों साहब श्री गुरु ग्रंथ साहिब सच्चे पातशाह नाल एक गद्दी ला के बहिंदा उहदी फोटो बहुत वायरल होई आ ते जिहड़े सिखां दे हिरदे जिहड़े बलूंदरे गए। बहुत बारी आपां जिहड़े मंग पत्र दे चुके हां कोई भी कार्रवाई नहीं होई। मैं पिछले दिन ही हरियाणा दे विच गुरद्वारे साहिब विच मूर्तियां लगियां उस संबंध विच भी दित्ता पर अज 4 साल बीतन ते बाद भी विच कार्रवाई नहीं होई। तो जदों असीं आप कार्रवाई पाउने आ किते फिर जथेदार सानूं कहिंदे वी तुसीं सानूं अकाल तख्त साहिब ते कोई शिकायत नहीं कीती कोई दस्सिया नहीं। नामधारियां दा जिहड़ा अपने आप नूं गुरु घमाउंदा आ उदय सिंह उहदे खिलाफ़ आपां लै के आए हाँ ते गुरु ग्रंथ साहिब दी बेअदबी कर रहा। देखो उहनूं कोई हक नहीं गुरु ग्रंथ साहिब दे नाल अपनी गद्दी लाउण दा। साडी अकाल तख्त साहिब मर्यादा 'च भी लिखिआ आ वी गुरु ग्रंथ साहिब दे सरूप दे नाल कोई भी जिहड़ा गद्दी नहीं ला के बहि सकदा। ये देखो जी, ये मैं ये गल आपदे मीडिया राही कहना चाहुंदा आपां इहनां नूं 15 दिन का टाइम देवांगे जथेदार नूं। ये 15 दिनों में इन्होंने कार्रवाई नहीं की आपां जथियां दे रूप में उहदे डेरे में साहिब श्री गुरु ग्रंथ साहिब के स्वरूप बड़े सत्कार नाल उत्थों लै के आवांगे। सिख आगू वालों जथेदार श्री अकाल तख्त साहिब नूं 15 दिन का अल्टीमेटम। सिख आगू दविंदर सिंह मुकेरियां श्री अकाल तख्त साहिब नूं एक मंग पत्र लैके पहुंचे। ये जानकारी देंदे हुए दविंदर सिंह ने पत्रकारां नूं दस्सिया कि नामधारी संपर्दा दे मुखी ठाकुर उदय सिंह की एक वीडियो सोशल मीडिया से काफ़ी चिर तो वायरल हो रही है जिस ठाकुर उदय सिंह श्री गुरु ग्रंथ साहिब जी बराबर की गद्दी लगा के बैठे ने। कोई भी इस उत्ते एक्शन नहीं लिया गया। उन्होंने कहा कि अज असी फिर मुड़ जथेदार श्री अकाल तख्त साहिब नूं मंग पत्र देन आए हाँ। जेकर हुण भी श्री अकाल तख्त साहिब तो नामधारी संपर्दा दे मुखी दे उत्ते कोई कार्रवाई नहीं हुंदी तां अज तो 15 दिन बाद जत्थे दे रूप विच सिख संगतां नामधारी डेरे वल नूं कूच करनगियां। श्री गुरु ग्रंथ साहिब जी दे स्वरूप डेरे तो लै के आउणगे। इस दे नाल ही गल करदे होए उन्होंने कहा कि इस तो पहला भी हरियाणा विखे गुरद्वारा साहिब विच मूर्तियां दी शिकायत भी की गई सी पर उस उत्ते भी कोई कार्रवाई नहीं की गई। होर जानकारी देंदे होए सिख जथेबंदी आगू दविंदर सिंह मुकेरिया वालों की कहा जाता है ਉਹ ਤੁਸੀਂ ਆਪ ਸੁਣ ਲਵੋ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਸਾਰੀ ਸਮੂਹ ਸੰਗਤ ਵੱਲੋਂ ਦਾਸ ਦਵਿੰਦਰ ਸਿੰਘ ਮੁਕੇਰੀਆਂ ਹੁਸ਼ਿਆਰਪੁਰ ਜ਼ਿਲ੍ਹਾ ਅਸੀਂ ਪਿਛਲੀ ਦਿਨੀ ਜੋ ਇੱਕ ਨਾਮਧਾਰੀ ਜੋ ਠਾਕਰ ਉਦੇ ਸਿੰਘ ਵੱਲੋਂ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨਾਲ ਇੱਕ ਗੱਦੀ ਲਾ ਕੇ ਬਹਿੰਦਾ ਉਹਦੀ ਫੋਟੋ ਬਹੁਤ ਵਾਇਰਲ ਹੋਈ ਆ ਅਤੇ ਜਿਹੜੇ ਸਿੱਖਾਂ ਦੇ ਹਿਰਦੇ ਜਿਹੜੇ ਬਲੂੰਦਰੇ ਗਏ ਅਤੇ ਉਹਦੇ ਸੰਬੰਧ ਵਿੱਚ ਅਸੀਂ ਅੱਜ ਅਕਾਲ ਤਖਤ ਸਾਹਿਬ ਵਿੱਚ ਆਏ ਹਾਂ। ਹਰਪ੍ਰੀਤ ਸਿੰਘ ਜਿਹੜਾ ਜਥੇਦਾਰ ਆ, ਕਿਉਂ ਮੈਂ ਆਪ ਜੀ ਦੇ ਮੀਡੀਆ ਰਾਹੀਂ ਇਹ ਵੀ ਦੱਸਣਾ ਚਾਹੁੰਦਾ ਕਿ ਅੱਗੇ ਬਹੁਤ ਵਾਰੀ ਆਪਾਂ ਜਿਹੜੇ ਮੰਗ ਪੱਤਰ ਦੇ ਚੁੱਕੇ ਹਾਂ ਕੋਈ ਵੀ ਕਾਰਵਾਈ ਨਹੀਂ ਹੋਈ। ਮੈਂ ਪਿਛਲੇ ਦਿਨ ਹੀ ਹਰਿਆਣਾ ਦੇ ਵਿੱਚ ਗੁਰਦੁਆਰਾ ਸਾਹਿਬ ਵਿੱਚ ਮੂਰਤੀਆਂ ਲੱਗੀਆਂ ਉਸ ਸੰਬੰਧ ਵਿੱਚ ਵੀ ਦਿੱਤਾ ਪਰ ਅੱਜ 4 ਸਾਲ ਬੀਤਣ ਤੋਂ ਬਾਅਦ ਵੀ ਵਿੱਚ ਕਾਰਵਾਈ ਨਹੀਂ ਹੋਈ। ਤਾਂ ਜਦੋਂ ਅਸੀਂ ਆਪ ਕਾਰਵਾਈ ਪਾਉਂਦੇ ਹਾਂ ਕਿਤੇ ਫਿਰ ਜਥੇਦਾਰ ਸਾਨੂੰ ਕਹਿੰਦੇ ਵੀ ਤੁਸੀਂ ਸਾਨੂੰ ਅਕਾਲ ਤਖ਼ਤ ਸਾਹਿਬ 'ਤੇ ਕੋਈ ਸ਼ਿਕਾਇਤ ਨਹੀਂ ਕੀਤੀ ਕੋਈ ਦੱਸਿਆ ਨਹੀਂ। ਅੱਜ ਅਸੀਂ ਇਹ ਜਿਹੜਾ ਨਾਮਧਾਰੀਆਂ ਦਾ ਜਿਹੜਾ ਆਪਣੇ ਆਪ ਨੂੰ ਗੁਰੂ ਘਮਾਉਂਦਾ ਆ ਉਦੇ ਸਿੰਘ ਉਹਦੇ ਖਿਲਾਫ਼ ਆਪਾਂ ਲੈ ਕੇ ਆਏ ਹਾਂ ਅਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰ ਰਿਹਾ। ਦੇਖੋ ਉਹਨੂੰ ਕੋਈ ਹੱਕ ਨਹੀਂ ਗੁਰੂ ਗ੍ਰੰਥ ਸਾਹਿਬ ਦੇ ਨਾਲ ਆਪਣੀ ਗੱਦੀ ਲਾਉਣ ਦਾ। ਸਾਡੀ ਅਕਾਲ ਤਖ਼ਤ ਸਾਹਿਬ ਮਰਿਆਦਾ 'ਚ ਵੀ ਲਿਖਿਆ ਆ ਵੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਦੇ ਨਾਲ ਕੋਈ ਵੀ ਜਿਹੜਾ ਗੱਦੀ ਨਹੀਂ ਲਾ ਕੇ ਬਹਿ ਸਕਦਾ। ਉਹ ਆਪਣੇ ਆਪ ਨੂੰ 10ਵਾਂ 11ਵਾਂ 12ਵਾਂ ਗੁਰੂ ਦੱਸ ਰਿਹਾ ਆ, ਸਾਨੂੰ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ। ਉਹ ਨਾਮਧਾਰੀ ਆਪਣੀ ਸੰਗਤ ਨੂੰ ਭਲਾ 12ਵਾਂ ਗੁਰੂ ਦੱਸੇ ਭਲਾ 13ਵਾਂ ਦੱਸੇ, ਸਾਡੇ ਜਿਹੜੇ ਸਿੱਖਾਂ ਦੇ ਗੁਰੂ ਆ ਕੇਵਲ ਤਾਂ ਕੇਵਲ ਗੁਰੂ ਗ੍ਰੰਥ ਸਾਹਿਬ ਜੀ ਆ, ਗੁਰੂ ਗ੍ਰੰਥ ਸਾਹਿਬ ਦੇ ਉੱਪਰ ਸਾਡਾ ਕੋਈ ਨਹੀਂ। ਅਤੇ ਆਪਾਂ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਆ ਉਹ ਬਰਦਾਸ਼ਤ ਬਿਲਕੁਲ ਨਹੀਂ ਕਰ ਸਕਦੇ। ਇਹ 1978 ਤੋਂ ਲੈ ਕੇ ਅੱਜ 45 ਸਾਲ ਬੀਤ ਗਏ, ਠੀਕ ਆ, ਪਰ ਗੱਦੀਆਂ ਫੇਰ ਵੀ ਲੱਗ ਰਹੀਆਂ ਨੇ, ਕਿੱਦਾਂ ਰੁਕਣਗੀਆਂ ਜੇ 45 ਸਾਲਾਂ 'ਚ ਨਹੀਂ ਰੁਕੀਆਂ 45 ਦਿਨਾਂ 'ਚ? ਇਹ ਦੇਖੋ ਜੀ, ਇਹ ਮੈਂ ਇਹ ਗੱਲ ਆਪਦੇ ਮੀਡੀਆ ਰਾਹੀਂ ਕਹਿਣਾ ਚਾਹੁੰਦਾ, ਆਪਾਂ ਇਹਨਾਂ ਨੂੰ 15 ਦਿਨ ਦਾ ਟਾਈਮ ਦੇਵਾਂਗੇ ਜਥੇਦਾਰ ਨੂੰ। ਜੇ 15 ਦਿਨਾਂ ਵਿੱਚ ਇਹਨਾਂ ਨੇ ਕਾਰਵਾਈ ਨਹੀਂ ਕੀਤੀ ਆਪਾਂ ਜਥਿਆਂ ਦੇ ਰੂਪ ਵਿੱਚ ਉਹਦੇ ਡੇਰੇ ਵਿੱਚ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਬੜੇ ਸਤਿਕਾਰ ਨਾਲ ਉੱਥੋਂ ਲੈ ਕੇ ਆਵਾਂਗੇ। ਇਹਨਾਂ ਨੇ ਉਹੀ ਕੰਮ ਕਰਾਉਣਗੇ ਜੋ 78 ਵਿੱਚ ਹੋਇਆ ਸੀਗਾ ਅਤੇ ਉਹ ਆਪਾਂ ਉਹਨਾਂ ਦੇ ਜਿਹੜੇ ਪਰਵਕਾਰ ਪਿੱਛੇ ਉਹਨਾਂ ਦੇ ਚਰਨਾਂ 'ਚ ਅਰਦਾਸ ਕਰਕੇ ਆਪਾਂ ਵੀ ਜਿਹੜਾ ਜੱਥਾ ਜਿਹੜਾ 15 ਦਿਨਾਂ ਦੇ ਬਾਅਦ ਜੱਥਾ ਲੈ ਕੇ ਜਾਵਾਂਗੇ ਅਤੇ ਜੇ ਸਰੂਪ ਉੱਥੇ ਗੁਰੂ ਸਾਹਿਬ ਦੇ ਆਪ ਲੈ ਕੇ ਆਵਾਂਗੇ। ਜੇ ਸ਼੍ਰੋਮਣੀ ਕਮੇਟੀ ਜਥੇਦਾਰ ਕਾਰਵਾਈ ਨਹੀਂ ਕਰਦਾ ਕੋਈ, ਹਾਂਜੀ ਬਿਲਕੁਲ ਜੀ, ਆਪਾਂ 15 ਦਿਨ ਦਾ ਟਾਈਮ ਦਿੱਤਾ ਜਥੇਦਾਰ ਨੂੰ ਵੀ ਦੇ ਦਿੱਤਾ ਆ। ਜੇ ਉਹ ਆਪਣੇ ਉਦੇ ਸਿੰਘ ਇੱਥੇ ਮਾਫ਼ੀ ਮੰਗਦੇ ਆਉਂਦਾ ਆ ਅਕਾਲ ਤਖ਼ਤ ਸਾਹਿਬ 'ਤੇ ਪੇਸ਼ ਹੁੰਦਾ ਆ
ਵੀ ਮੈਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਆ ਅੱਗੇ ਤੋਂ ਜਿਹੜੀ ਬੇਅਦਬੀ ਨਹੀਂ ਕਰੂੰਗਾ ਗੁਰੂ ਸਾਹਿਬ ਦੇ ਸਰੂਪ ਦੇ ਲਾਗੇ ਮੈਂ ਕਦੀ ਵੀ ਗੱਦੀ ਲਾ ਕੇ ਨਹੀਂ ਬੈਠੂੰਗਾ ਫਿਰ ਜਿਹੜਾ ਆਪਾਂ ਜਿਹੜਾ ਉਹ ਬਾਅਦ 'ਚੋਂ ਵਿਚਾਰ ਕਰਾਂਗੇ ਇਹ ਦੋ ਸਾਡੀਆਂ ਹੈਗੀਆਂ ਸ਼ਰਤਾਂ ਅਤੇ ਉਹਨੂੰ ਮੰਨਣੇ ਪੈਣੀਆਂ ਆ ਇਹ ਵੀ ਜਾਂ ਅਕਾਲਤਾ ਸਾਹਿਬ ਦੇ ਪੇਸ਼ ਹੋ ਜਾਵੇ ਜੇ ਨਹੀਂ ਉਹ ਗਲਤੀ ਮੰਨਦਾ 15 ਦਿਨਾਂ ਦੇ ਵਿੱਚ ਉਸ ਤੋਂ ਬਾਅਦ ਜਿਹੜੀ ਆਪਾਂ ਸਮੂਹ ਸੰਗਤ ਜਿਹੜਾ ਜੱਥੇ ਲੈ ਕੇ ਉਹਦੇ ਡੇਰੇ ਨੂੰ ਜਾਵਾਂਗੇ ਚੇਤਾਵਨੀਆਂ ਤੋਂ ਬਾਅਦ ਹਾਂਜੀ ਡੇਰਿਆਂ ਨੂੰ ਜਿਹੜੀ ਹੈਗੀ ਆ ਸੁਰੱਖਿਆ ਵਧਾ ਦਿੱਤੀ ਜਾਂਦੀ ਹੈ ਸਰਕਾਰੀ ਸੁਰੱਖਿਆ ਫਿਰ ਆਪਾਂ ਕਿੱਦਾਂ ਪਹੁੰਚ ਕਰ ਸਕਾਂਗੇ ਬਿਲਕੁਲ ਦੇਖੋ ਜਿੰਨੀ ਕੁ ਸਾਡੇ 'ਚ ਪਹੁੰਚ ਆ ਗੁਰੂ ਸਾਹਿਬ ਨੇ ਸਾਨੂੰ ਬਲ ਬਖਸ਼ਿਆ ਆ ਉਹ ਆਪਾਂ ਜਾਵਾਂਗੇ ਜ਼ਰੂਰ ਜਾਵਾਂਗੇ ਹਾਂਜੀ ਜੱਥਿਆਂ ਦਾ ਨੁਕਸਾਨ ਹੁੰਦਾ ਰਿਹਾ ਕੋਈ ਨਹੀਂ ਹੁਣ ਫਿਰ ਹੁਣ ਨੁਕਸਾਨ ਤਾਂ ਹੋਣਾ ਹੀ ਆ ਗੁਰੂ ਗ੍ਰੰਥ ਸਾਹਿਬ ਦੀ ਸਿੱਖ ਜਿਹੜੀ ਬੇਅਦਬੀ ਨਹੀਂ ਸਰ ਦੇਖੋ ਜੀ ਅਕਾਲਤਾ ਸਾਹਿਬ ਤੇ ਆਂਦਾ ਫਿਰ ਸਾਨੂੰ ਕੋਈ ਪ੍ਰੋਬਲਮ ਫਿਰ ਅਕਾਲਤਾ ਸਾਹਿਬ ਕਰੂਗਾ ਜੋ ਕਰੂਗਾ ਆਪਾਂ ਉਹ ਜੇ ਕਹਿ ਦਿੰਦੇ ਕਿ ਅਸੀਂ ਜਿਹੜਾ ਹੈਗਾ ਅਕਾਲ ਤਖਤ ਦੀ ਹੋਂਦ ਨੂੰ ਨਹੀਂ ਸਵੀਕਾਰ ਕਰਦੇ ਫਿਰ ਉਹਨਾਂ ਨਾਲ ਫਿਰ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਰੱਖਣ ਦਾ ਮਤਲਬ ਕੋਈ ਨਹੀਂ ਉਹਨਾਂ ਨੂੰ ਜੀ ਜਿਹੜਾ ਅਕਾਲਤਾ ਸਾਹਿਬ ਦੀ ਰਹਿਤ ਨੂੰ ਮਰਿਆਦਾ ਨੂੰ ਮੰਨਦਾ ਆ ਗੁਰੂ ਦੇ ਅਨੁਸਾਰ ਚੱਲਦਾ ਆ ਗੁਰੂ ਗ੍ਰੰਥ ਦਾ ਸਰੂਪ ਵੀ ਉਹੀ ਰੱਖ ਸਕਦਾ ਆ ਵਰਨਾ ਨਹੀਂ ਤਾਂ ਮੰਦਰਾਂ ਵਿੱਚ ਵੀ ਕਹਿਣਗੇ ਵੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਸਾਨੂੰ ਵੀ ਦਿਓ ਹੁੰਦੀ ਤਾਂ ਵਿਆਦ ਵੀ ਪਈ ਆ ਡੇਰਿਆਂ ਵਿੱਚ ਅਤੇ ਉਹ ਆਪਾਂ ਜਿਹੜਾ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ 15 ਦਿਨ ਦਾ ਜਿਹੜਾ ਹਰ ਹਾਂਜੀ ਡੇਰਿਆਂ ਦੇ ਵਿੱਚ ਜਿਹੜੇ ਡੇਰੇਦਾਰ ਹੈਗੇ ਨੇ ਉਹ ਵੀ ਢੁਕਵੇਂ ਢੰਗ ਨਾਲ ਆਪਣਾ ਗੁਰੂ ਨਾਮ ਫੈਲਾ ਰਹੇ ਨੇ ਕੁਝ ਡੇਰੇ ਐਸੇ ਨੇ ਜਿਹੜੇ ਆਪਣੀਆਂ ਪੂਜਾ ਕਰਵਾਉਂਦੇ ਨੇ ਆਪਣੀਆਂ ਤਸਵੀਰਾਂ ਦੀ ਆਪਣੇ ਤੋਂ ਪਹਿਲੇ ਬਾਬਿਆਂ ਦੀਆਂ ਤਸਵੀਰਾਂ ਦੀ ਪੂਜਾ ਕਰਵਾਉਂਦੇ ਮੈਂ ਉਹਨਾਂ ਦੇ ਖਿਲਾਫ ਆਪਾਂ ਕਦੋਂ ਕਾਰਵਾਈ ਕਰਾਂਗੇ ਮੈਂ ਦੇਖੋ ਮੈਂ ਗੱਲ ਕਰਦਾ ਹਾਂ ਬਿਆਸ ਵਾਲਿਆਂ ਦੀ ਗੱਲ ਜਾਂ ਹੋਰ ਕਈ ਡੇਰੇ ਆ ਉਹ ਆਪਣਾ ਗੁਰੂ ਡੰਬ ਚਲਾਉਂਦੇ ਪਏ ਚਲਾਉਣ ਸਾਨੂੰ ਉਹਨਾਂ ਕੋਈ ਮੁਸ਼ਕਲ ਨਹੀਂ ਸਾਨੂੰ ਕੋਈ ਪ੍ਰੋਬਲਮ ਨਹੀਂ ਉਹਦੇ ਨਾਲ ਸਿਰਫ ਗੱਲ ਹੈਗੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਗੱਦੀ ਲਾਉਣ ਦੀ ਗੱਲ ਜਿੱਥੇ ਵੀ ਕਿਤੇ ਕਿਤੇ ਗੱਦੀ ਲਾਊਗਾ ਸਾਧ ਕੋਈ ਸੰਤ ਲਾਊਗਾ ਉਹਦੇ ਆਪਾਂ ਖਿਲਾਫ਼ ਚਲਾਂਗੇ ਸੰਗਤ ਸਾਡੇ ਨਾਲ ਪਹੁੰਚੀ ਆ ਅਤੇ ਆਪਾਂ ਪੂਰੇ ਗੁਰੂ ਸਾਹਿਬ ਦੇ ਅਰਦਾਸ ਕਰਕੇ ਚੜ੍ਹਦੀ ਕਲਾ ਨਾਲ 15 ਦਿਨ ਦੇ ਬਾਅਦ ਵਿੱਚ ਜਿਹੜਾ ਆਪਣਾ ਜਿਹੜਾ ਐਕਸ਼ਨ ਕਰਾਂਗੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਹਾਂਜੀ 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 ਅੰਮ੍ਰਿਤਸਰ ਤੋਂ ਜਸਕਰਨ ਸਿੰਘ ਦੀ ਰਿਪੋਰਟ ਦਾ ਪਬਲਿਕ ਟਾਈਮਸ।